ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ। ਤਲਵੰਡੀ ਸਾਬੋ ਟਰੈਕਟਰ ਮੇਲਾ ਅੱਜ ਦਿਖਾਉਣ ਲੱਗੇ ਆ ਤੁਹਾਨੂੰ। 10 ਮਿੰਟਾਂ ਦੇ ਵਿੱਚ ਤੁਹਾਨੂੰ 50 ਟਰੈਕਟਰ ਦਿਖਾਉਣੇ ਆ ਜੀ ਅੱਜ, ਜਲਦੀ। ਸਵਰਾਜ 735 94 ਮਾਡਲ ਹੈ, ਸ਼ੋਅ ਟੂ ਲੱਗੀ ਹੋਈ ਹੈ ਇਹਦੇ ਦੁਬਾਰੇ ਉੱਚੇ ਮਾਡਲ ਵਾਲੀ। ਉੱਚੇ ਮਾਡਲ ਵਾਲਾ ਲੱਗਿਆ ਬੰਪਰ, ਨਵਾਂ ਲੱਗਿਆ ਵੱਡਾ 94 ਮਾਡਲ, 1,40,000 ਰੁਪਏ ਰੇਟ ਹੈ ਇਹਦਾ। ਉਦੋਂ ਅੱਗੇ ਆ ਗਈ DI 50 ਸਿਕੰਦਰ ਸੋਨਾਲੀਕਾ 52 ਹਾਰਸ ਪਾਵਰ ਹੈ ਤੇ 2020 ਮਾਡਲ ਹੈ, 5,35,000 ਰੁਪਏ ਰੇਟ ਹੈ ਇਹਦਾ, ਟੌਪ ਵਾਲਾ ਮਾਡਲ ਹੈ। ਉਦੋਂ ਅੱਗੇ ਆ ਗਈ 734 ਸੋਨਾਲੀਕਾ DI 2023 ਮਾਡਲ ਹੈ, ਪੰਜਾਬ ਨੰਬਰ ਹੈ, 4,75,000 ਰੁਪਏ ਰੇਟ ਹੈ। ਉਦੋਂ ਅੱਗੇ 2021 ਮਾਡਲ 855 7,10,000 ਰੇਟ ਹੈ, 1150 ਘੰਟੇ ਚੱਲਿਆ, ਪੰਜਾਬ ਨੰਬਰ ਹੈ, ਟਰੈਕਟਰ ਪੂਰਾ ਸਾਫ ਸੁਥਰਾ ਹੈ। ਫਿਰ ਫਾਰਮ ਟਰੈਕ 60 ਆ ਗਿਆ 2016 ਮਾਡਲ ਹੈ, 4,95,000 ਰੁਪਏ ਰੇਟ ਹੈ। ਪਿਛਲੇ ਟਾਇਰ ਰੇਡੀਅਲ 75 ਪੈਸੇ, ਅਗਲੇ ਗੁੱਡੀਅਰ ਦੇ ਨਵੇਂ, ਛਤਰੀ ਲੱਗੀ ਹੈ, 4,95,000 ਰੁਪਏ ਰੇਟ ਹੈ। ਰੈਂਡੋ ਫਾਰਮ ਆ ਗਿਆ 2023 ਮਾਡਲ ਹੈ, 3055 ਟੌਪ ਵਾਲਾ ਮਾਡਲ ਹੈ, 4,95,000 ਰੁਪਏ ਰੇਟ ਹੈ। ਥੋੜਾ ਹੀ ਚੱਲਿਆ ਟਰੈਕਟਰ, ਟਾਇਰ ਟੂਰ ਨਵੇਂ ਵਰਗੇ ਪਏ ਆ ਬਈ। ਸ਼ਾਰਟ 'ਚ ਹੀ ਦਿਖਾਵਾਂਗੇ ਤੁਹਾਨੂੰ ਵੀਡੀਓ, 10 ਮਿੰਟਾਂ 'ਚ ਤੇ 50 ਟਰੈਕਟਰ ਦਿਖਾਉਣੇ ਆ ਤੁਹਾਨੂੰ। ਸੋਨਾਲੀਕਾ 750 DI, ਟਾਇਰ 80 ਪੈਸੇ, MRF ਦੇ 15 ਵਾਲੇ ਪਿਛਲੇ, 2010 ਮਾਡਲ ਹੈ, 3,35,000 ਰੁਪਏ ਰੇਟ ਹੈ। ਉਦੋਂ ਅੱਗੇ ਫਾਰਮ ਟਰੈਕ 60 EPI 2012 ਮਾਡਲ ਹੈ, ਟਾਇਰ ਪਿਛਲੇ ਜਮਾਂ ਨਵੇਂ ਹੈ, 14 ਵਾਲੇ ਤੇ ਅਗਲੇ 80 ਪੈਸੇ ਹੈ, 2012 ਮਾਡਲ ਹੈ, 3,85,000 ਰੁਪਏ ਰੇਟ ਹੈ, ਟਰੈਕਟਰ ਪੂਰਾ ਸਾਫ ਸੁਥਰਾ ਹੈ। ਫਿਰ ਅੱਗੇ ਆ ਗਿਆ ਜੀ 855 2013 ਮਾਡਲ ਹੈ, 4,90,000 ਰੁਪਏ ਰੇਟ ਹੈ, ਟਾਇਰ ਜਮਾਂ ਨਵੇਂ ਹੈ, DT ਮਾਡਲ ਹੈ, ਪੰਜਾਬ ਨੰਬਰ ਹੈ। ਫਿਰ ਅੱਗੇ ਆ ਗਿਆ 3630 ਸੁਪਰ 2013 ਮਾਡਲ ਹੈ, 4,25,000 ਰੁਪਏ ਰੇਟ ਹੈ, ਟਾਇਰ 85-90 ਪੈਸੇ, 3 ਸਪੀਡ ਹੈ। ਫਿਰ ਅੱਗੇ ਆ ਗਿਆ ਜੀ ਫੋਰਡ ਫਾਰਮ ਟਰੈਕ 60 97 ਮਾਡਲ ਹੈ, 1,47,000 ਰੁਪਇਆ ਰੇਟ ਹੈ, ਟਾਇਰ ਗੋਲ ਹੈ। ਫਿਰ ਅੱਗੇ ਆ ਗਏ 744 2002 ਮਾਡਲ, ਟਾਇਰ ਨਵੇਂ ਹੈ, 2,53,000 ਰੁਪਇਆ ਰੇਟ ਹੈ। ਫਿਰ ਅੱਗੇ 724 XM 2012 ਮਾਡਲ ਹੈ, 2,43,000 ਰੁਪਇਆ ਰੇਟ ਹੈ, ਟਾਇਰ ਨਵੇਂ ਹੈ, 424 ਨੰਬਰ ਹੈ। ਫਿਰ ਅੱਗੇ ਆ ਗਈ 3630 ਸਪੈਸ਼ਲ ਐਡੀਸ਼ਨ 2015 ਮਾਡਲ ਹੈ, 5,45,000 ਰੁਪਇਆ ਰੇਟ ਹੈ, ਟਾਇਰ ਟਰੈਕਟਰ ਦੇ ਨਵੇਂ ਹੈ। ਸਪੈਸ਼ਲ ਐਡੀਸ਼ਨ 3630 2015 ਮਾਡਲ, 5,45,000 ਰੁਪਏ ਰੇਟ ਹੈ, ਛਤਰੀ ਫਾਈਬਰ ਦੀ ਲੱਗੀ ਹੋਈ ਹੈ। 855 17 ਮਾਡਲ ਹੈ, 5,85,000 ਰੁਪਇਆ ਰੇਟ ਹੈ, ਟਾਇਰ 80-85 ਪੈਸੇ। ਉਦੋਂ ਅੱਗੇ ਆ ਗਈ 5310 2018 ਮਾਡਲ ਹੈ, 6,85,000 ਰੁਪਇਆ ਰੇਟ ਹੈ, ਪਿਛਲੇ ਟਾਇਰ 75 ਪੈਸੇ, ਅਗਲੇ 85-90 ਪੈਸੇ। 5310 2018 ਮਾਡਲ, 6,85,000 ਰੁਪਏ ਰੇਟ ਹੈ, ਪੰਜਾਬ ਨੰਬਰ ਹੈ। ਫਿਰ ਅੱਗੇ ਆ ਗਈ ਫਾਰਮ ਟਰੈਕ 60 2007 ਮਾਡਲ ਹੈ, 2,87,000 ਰੁਪਏ ਰੇਟ ਹੈ, ਪੰਜਾਬ ਨੰਬਰ ਹੈ, ਟਾਇਰ 80 ਪੈਸੇ। ਫਿਰ ਫਾਰਮ ਟਰੈਕ 45 ਆ ਗਿਆ, ਟਾਇਰ ਨਵੇਂ ਹੈਗੇ, ਮਾਡਲ 2010, 2,85,000 ਰੁਪਇਆ ਰੇਟ ਹੈ। ਫਿਰ 3630 ਨਿਊ ਹੋਲੈਂਡ ਪਲੱਸ, ਟਾਇਰ ਜਮਾ ਕੱਚਾ ਨਵੇਂ, 2010 ਮਾਡਲ ਹੈ, 5,10,000 ਰੁਪਇਆ ਰੇਟ ਹੈ। ਅੱਗੇ ਆ ਗਈ ਅਰਜਨ ਨੋਵੋ 605 DI ਨੋਵੋ ਟੌਪ ਵਾਲਾ ਮਾਡਲ ਹੈ, 2022 ਮਾਡਲ ਹੈ, 7,63,000 ਰੁਪਇਆ ਰੇਟ ਹੈ, ਡੈਕ ਛਤਰੀ ਫਾਈਬਰ ਲੱਗਿਆ ਹੋਇਆ, ਟਰੈਕਟਰ ਪੂਰਾ ਨਵਾਂ ਹੈ। क्या गया 744 XT 2023 मॉडल है, टायर ट्रैक्टर के नवे हैं, ट्रैक्टर भी नवा है, 2023 मॉडल है, 6,85,000 रुपया रेट। फिर अगे आ गई फार्म ट्रैक 60 2009 मॉडल, 3,20,000 रुपया रेट है, टायर 75 पैसे। 2007 मॉडल 3630, टायर 70 पैसे, 3,30,000 रुपया रेट है।
फिर महिंद्रा 265 DI, टायर अद्धे है 60 पैसे है। 99 मॉडल है, 1,75,000 रुपये रेट है। ट्रैक्टर पूरा साफ सुथरा, कले मगराड़ रंग हुए। फिर अगे आ गई सोनालिका DI 50 RX 52 HP 2018 मॉडल है, 5 लाख रुपया रेट है। फिर अगे आ गई सोनालिका 60 सादा स्टेयरिंग है, 2004 मॉडल है, 2,85,000 रुपया रेट है, पंजाब नंबर है। फिर अगे आ गया जी सोनालिका 50 2007 मॉडल, 2,87,000 रुपया रेट है। फिर अगे 744 स्वराज 2003 मॉडल है, 2,57,000 रुपये रेट है। टायर 75-80 पैसे। फिर 2009 मॉडल 3,87,000 रुपये रेट है, 855, टायर 75 पैसे। फिर 2021 मॉडल 855 14 वाले टायर है, रेट 7 लाख रुपये। फिर अगे 2001 मॉडल 2,57,000 रुपये रेट है, टायर अद्धे पिछले अगले नवे का। फिर अगे आ गई 155 2014 मॉडल है, 4,95,000 रुपया रेट है, पंजाब नंबर है, टायर 80 पैसे। फिर अगे 855 2010 मॉडल 3,73,000 रुपया रेट है, टायर 65-70 पैसे। फिर अगे 855 2018 मॉडल है, 5,97,000 रुपया रेट है, टायर नवे है। फिर अगे आ गया अर्जन 605 2012 मॉडल है, 3,95,000 रुपया रेट है, टायर 90 पैसे। फिर अगे आ गई 36 2012 मॉडल है, 4,35,000 रुपया रेट है, टायर 75 पैसे। फिर अगे गई प्रीत 955 2014 मॉडल है, 2,85,000 रुपया रेट है, 3 स्पीड है, अगले टायर 75-80 पैसे, पिछले टायर 40 पैसे है। प्रीत 955 3 स्पीड 2014 मॉडल। फिर अगे आ गई फार्म ट्रैक 60 PI 17 मॉडल, 5,35,000 रुपया रेट है, टायर 75-80 पैसे। फिर अगे आ गई सोनालिका 60 DI RX MM सुपर है, पिछले टायर 14 वाले 75 पैसे, अगले 85 पैसे। 2013 मॉडल है, 3,75,000 रुपया रेट है। फिर 2014 मॉडल है स्वराज 855 4,95,000 रुपया रेट है, टायर 80-85 पैसे। फिर अगे आ गई स्वराज 2003 मॉडल है, टायर 80 पैसे, 2,65,000 रुपया रेट है। फिर अगे आ गई फार्म ट्रैक 60 2010 मॉडल है, 3,10,000 रुपया रेट है, टायर पिछले 65 पैसे, अगले 80 पैसे। फिर अगे आ गई 855 स्वराज 2007 मॉडल है, टायर 75-80 पैसे है, 3,32,000 रुपया रेट है, पंजाब नंबर है। फिर अगे आ गई सोनालिका 750 RX DI, टायर 75-80 पैसे, 2014 मॉडल है, 4,18,000 रुपया रेट है। फिर अगे आ गई 735 स्वराज 96 मॉडल है, 1,33,000 रुपया रेट है, पिछले टायर 70 पैसे है, अगले टायर नवे। फिर अगे आ गई 99 मॉडल 855 6 झिरी 2 लाख रुपया रेट है, पिछले टायर अद्धे टायर है चारे। 99 मॉडल 2 लाख रुपया रेट है, अद्धे टायर है चारे। फिर अगे आ गई फोर्ड 3687 मॉडल है, 1,25,000 रुपया रेट है, टायर अगले जमा गोल है, पिछले टायर 65-70 पैसे। फिर अगे आ गई 855 2014 मॉडल है, 4,95,000 रुपया रेट है, पावर स्टेयरिंग है, छोटे टायर है अगले, पिछले टायर 40 पैसे है, 4,95,000 रुपया रेट है, 2014 मॉडल है, पंजाब नंबर है। फिर अगे आ गई फार्म ट्रैक 60 2007 मॉडल है, 2,90,000 रुपया रेट है,
ਡੀਲੈਕਸ ਮਾਡਲ ਹੈ। ਧੰਨਵਾਦ ਦੋਸਤੋ, 10 ਮਿੰਟਾਂ ਦੇ ਵਿੱਚ ਤੁਹਾਨੂੰ 50 ਟਰੈਕਟਰ ਦਿਖਾਤੇ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਦੋਸਤੋ।